ਉਹ ਬਿਲਕੁਲ ਤਬਾਹ ਹੋ ਚੁੱਕੀਆਂ ਹਨ। ਕਿਸਾਨਾਂ ਦਾ ਬਿਲਕੁਲ ਰਾਬਤਾ ਜੋ ਕਿ ਇਹ ਮੰਡ ਨਾਲੋਂ ਟੁੱਟ ਚੁੱਕਾ ਹੈ। ਕਿਸਾਨ ਢਿਲਵਾਂ ਦਾ ਹੀ ਨਹੀਂ, ਢਿਲਵਾਂ ਦੇ ਸਾਰੇ ਲਾਗੇ ਪਿੰਡਾਂ ਦਾ ਬਤਾਲਾ, ਮੁਗਲ ਚੱਕ, ਜਿੰਨੇ ਲੱਗਦੇ ਪਿੰਡ ਹਨ, ਸਾਰਿਆਂ ਨੂੰ ਬਹੁਤ ਵੱਡੀ ਮਾਰ ਪਈ ਹੈ ਕਿ ਇਸ ਵਾਰ ਵੀ ਜਿਵੇਂ ਪਿਛਲੇ 2 ਸਾਲ ਪਹਿਲਾਂ ਵੀ ਪਾਣੀ ਆਇਆ ਸੀ, ਉਦੋਂ ਥੋੜਾ ਘੱਟ ਸੀ, ਪਰ ਐਤਕੀ ਪਾਣੀ ਦਾ ਇੰਨਾ ਵਹਾਅ ਹੋਇਆ ਕਿ ਕੱਲ ਗੁਰਦੁਆਰਾ ਕੋਟ ਸਾਹਿਬ ਤੋਂ ਅੱਗੇ ਤੁਸੀਂ ਬੰਨ੍ਹ ਥੋੜਾ ਖੁਰਨਾ ਸ਼ੁਰੂ ਹੋ ਗਿਆ। ਫਿਰ ਨਗਰ ਦੇ ਸਹਿਯੋਗ ਨਾਲ ਬਹੁਤ ਸਾਰੇ ਨੌਜਵਾਨ ਪਤਵੰਤੇ ਸੱਜਣ ਆਏ। ਆ ਤੁਸੀਂ ਦੇਖ ਸਕਦੇ ਹੋ ਕਿ ਕੱਲ ਤੁਸੀਂ ਬੰਨ੍ਹ ਖੁਰਨਾ ਸ਼ੁਰੂ ਹੋਇਆ। ਬਹੁਤ ਸਾਰੇ ਨੌਜਵਾਨਾਂ ਨੇ ਆ ਕੇ ਇੱਥੇ ਮਿੱਟੀ ਪਾਉਣੀ ਸ਼ੁਰੂ ਕੀਤੀ ਤੇ ਥੋੜਾ ਜਿਹਾ ਪਾਣੀ ਜੋ ਕਿ ਰੋਕਿਆ ਕਿ ਵਹਾਅ ਜਿਹੜਾ ਪਾਣੀ ਦਾ ਸੀ ਫਿਰ ਅੱਗੇ ਨੂੰ ਜਾਣਾ ਸ਼ੁਰੂ ਹੋ ਗਿਆ। ਤੇ ਅਸੀਂ ਇਹ ਡਰੇਨ ਵਿਭਾਗ ਵੱਲੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿੰਨਾ ਨੁਕਸਾਨ ਸਾਡਾ ਢਿਲਵਾਂ ਦਾ ਹੁੰਦਾ ਹੈ, ਜਿੰਨਾ ਢਿਲਵਾਂ ਦਾ ਨੁਕਸਾਨ ਹੁੰਦਾ ਉਹਨਾਂ ਕਿਸੇ ਵੀ ਨਗਰ ਦਾ ਨਹੀਂ ਹੁੰਦਾ। ਕਿ ਬਹੁਤ ਸਾਰੇ ਕਿਸਾਨ ਇਹ ਭੁੱਖੇ ਮਰ ਰਹੇ ਹਨ ਢਿਲਵਾਂ ਦੇ ਵਿੱਚ। ਬਹੁਤ ਸਾਰੇ ਜੋ ਕਿ ਜ਼ਿਮੀਂਦਾਰ ਜੋ ਕਿ ਖੇਤੀ ਦੇ ਨਾਲ ਸੰਬੰਧਿਤ ਹਨ, ਉਹ ਆਪੋ ਆਪਣੇ ਕਿੱਤਿਆਂ ਤੋਂ ਰੁਝੇਵੇਂ ਜੋ ਕਿ ਆਪਣੇ ਬਿਲਕੁਲ ਫਸਲਾਂ ਤਬਾਹ ਹੋ ਚੁੱਕੀਆਂ ਨੇ। ਅਸੀਂ ਡਰੇਨ ਵਿਭਾਗ ਤੋਂ ਮੰਗ ਕਰਦੇ ਹਾਂ ਕਿ ਬਿਲਕੁਲ ਤੁਸੀਂ ਬੰਨ੍ਹ ਨੂੰ ਪਹਿਲਾਂ ਪੱਕਾ ਕੀਤਾ ਜਾਵੇ ਤੇ ਇੱਕ ਦਰਿਆ ਦੇ ਬਿਲਕੁਲ ਨਜ਼ਦੀਕ ਐਡਵਾਂਸ ਬੰਨ੍ਹ ਬੰਨ੍ਹਿਆ ਜਾਵੇ ਤਾਂ ਕਿ ਜੋ ਆਪਣਾ ਦਰਿਆ ਦਾ ਵਹਾਅ ਹੈ ਉਹ ਸਿੱਧਾ ਹੀ ਪੁਲ ਦੇ ਥੱਲੇ ਬਹੁਤ ਜ਼ਿਆਦਾ ਘਾਹ ਫੂਸ ਹੋਣ ਕਾਰਨ ਪਾਣੀ ਰੁਕ ਜਾਂਦਾ ਹੈ, ਢਾਹ ਲੱਗ ਜਾਂਦੀ ਹੈ, ਐ ਨੂੰ ਪਾਣੀ ਦਰਿਆ ਵੱਲ ਨੂੰ ਆਪਣੇ ਢਿਲਵਾਂ ਵੱਲ ਨੂੰ ਆਈ ਜਾਂਦਾ ਹੈ। ਐਤਕੀ ਬਹੁਤ ਜ਼ਿਆਦਾ ਨੁਕਸਾਨ ਢਿਲਵਾਂ ਦਾ ਹੋ ਚੁੱਕਿਆ ਹੈ। ਢਿਲਵਾਂ ਦਾ ਜ਼ਿਮੀਂਦਾਰ ਭੁੱਖਾ ਮਰ ਰਿਹਾ ਹੈ, ਮੋਟਰਾਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ। ਬਹੁਤ ਸਾਰੇ ਲੋਕ ਇਸ ਤਰਾਸਦੀ ਨੂੰ ਦੱਸ ਰਹੇ ਹਨ ਕਿ ਬਹੁਤ ਸਾਰਾ ਨੁਕਸਾਨ ਢਿਲਵਾਂ ਦਾ ਹੋ ਚੁੱਕਾ ਹੈ। ਅਸੀਂ ਡਰੇਨ ਵਿਭਾਗ ਤੋਂ ਫਿਰ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹ ਤੁਸੀਂ ਬੰਨ੍ਹ ਪੱਕਾ ਕੀਤਾ ਜਾਵੇ ਅਤੇ ਐਡਵਾਂਸ ਬੰਨ੍ਹ ਬਿਲਕੁਲ ਦਰਿਆ ਦੇ ਨਜ਼ਦੀਕ ਬੰਨ੍ਹਿਆ ਜਾਵੇ। ਇਹ ਅਸੀਂ ਹਰ ਤੁਹਾਡੇ ਵੀਰ ਭਰਾ ਇਸ ਨਗਰ ਵਿੱਚ ਵਸ ਕੇ ਆਪਣੇ ਕਿਰਤ ਕਮਾਈਆਂ ਦੇ ਵਿੱਚੋਂ ਦਸਤਵੰਦ ਕੱਢ ਕੇ ਜਿੰਨਾ ਵੀ ਹੋ ਸਕੇ ਉਹ ਨਵੀਂ ਤਕਨੀਕ ਨਾਲ ਕੋਈ ਨਾ ਕੋਈ ਸਮੇਂ ਆਉਣ 'ਤੇ ਕੋਈ ਨਾ ਕੋਈ ਇੱਥੇ ਰੁਜ਼ਗਾਰ ਵੀ ਦਿੰਦੇ ਨੇ, ਕੋਈ ਨਾ ਕੋਈ ਹਰ ਸਮੇਂ ਤਤਪਰ ਰਹਿੰਦੇ ਨੇ। ਇਸ ਵਾਰ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਅਸੀਂ ਵਾਰ-ਵਾਰ ਇਹ ਡਰੇਨ ਵਿਭਾਗ ਤੋਂ ਮੰਗ ਕਰਦੇ ਹਾਂ ਕਿ ਐਡਵਾਂਸ ਬੰਨ੍ਹ ਬੰਨ੍ਹਿਆ ਜਾਵੇ। ਹਾਂਜੀ, ਹੁਣ ਅਸੀਂ ਬਿਲਕੁਲ ਗੁਰਦੁਆਰਾ ਕੋਟ ਸਾਹਿਬ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਹਾਂ ਜੋ ਕਿ DTV ਦੀ ਟੀਮ ਇਸ ਟਾਈਮ ਇੱਥੇ ਦੇਖਣ ਆਈ ਹੈ ਕਿ ਇੱਥੇ ਕਿੰਨਾ ਕੁ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਚੁੱਕਾ ਹੈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਹ ਸਾਹਮਣੇ ਇੱਕ ਕੋਠਾ ਮੋਟਰ ਦਾ ਜੋ ਕਿ ਅੱਧ ਤੋਂ ਜ਼ਿਆਦਾ ਪਾਣੀ ਵਿੱਚ ਡੁੱਬ ਚੁੱਕਾ ਹੈ। ਇੱਦਾਂ ਦੇ ਸੈਂਕੜੇ ਕੋਠੇ ਮੋਟਰਾਂ ਦੇ ਪਤਾ ਨਹੀਂ ਕਿੰਨੇ ਕੁ ਸੈਂਕੜੇ ਗਿਣਤੀ ਕਰੀਏ ਤਾਂ ਬਿਲਕੁਲ ਥੋੜ੍ਹੀ ਹੋ ਜਾਂਦੀ ਹੈ। ਹਜ਼ਾਰਾਂ ਹੀ ਕੋਠੇ ਅਤੇ ਮੋਟਰਾਂ ਇਸ ਪਾਣੀ ਵਿੱਚ ਡੁੱਬ ਚੁੱਕੀਆਂ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋ ਚੁੱਕਾ ਹੈ ਜੋ ਕਿ ਕਾਫੀ ਸਮੇਂ ਤੱਕ ਇਹ ਕਿਸਾਨਾਂ ਦਾ ਨੁਕਸਾਨ ਪੂਰਤੀ ਨਹੀਂ ਹੋਵੇਗੀ। ਜਿੰਨਾ ਮਰਜ਼ੀ ਕਿਸਾਨ ਮਿਹਨਤ ਕਰੇ, ਇਹ ਜਿੰਨਾ ਐਤਕੀ ਨੁਕਸਾਨ ਹੋ ਚੁੱਕਾ ਹੈ ਬਹੁਤ ਟਾਈਮ ਲੱਗ ਜਾਏਗਾ ਕਿ ਇਸ ਭਰਪਾਈ ਨੂੰ ਪੂਰਾ ਕਰਨ ਵਾਸਤੇ। ਤੇ ਅਸੀਂ ਹੁਣ ਤੁਹਾਨੂੰ ਲੈ ਕੇ ਜਾਵਾਂਗੇ ਸੰਤ ਬਾਬਾ ਪ੍ਰਤਾਪ ਸਿੰਘ ਸਟੇਡੀਅਮ ਜੋ ਕਿ ਉੱਥੇ ਜਾ ਕੇ DTV ਦੀ ਟੀਮ ਆਪ ਜੀ ਨੂੰ ਦੱਸੇਗੀ ਕਿ ਕੀ ਇੱਥੇ ਕਿੰਨਾ ਨੁਕਸਾਨ ਹੋ ਚੁੱਕਾ ਹੈ, ਕਿੰਨਾ ਪਾਣੀ ਦਾ ਪੱਧਰ ਵਧਿਆ ਹੈ ਜਾਂ ਘਟਿਆ ਹੈ। ਉੱਥੋਂ ਬਿਲਕੁਲ ਸਮਾਨ ਪਤਾ ਲੱਗ ਜਾਏਗਾ। ਇਹ ਢਿਲਵਾਂ.com DTV ਦੀ ਟੀਮ ਹੁਣ ਇਸ ਟਾਈਮ ਮਨਸੂਰਵਾਲ ਬੇਟ ਜੋ ਕਿ ਕਾਲਾ ਮਹਿਰ ਤਪ ਸਥਾਨ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਉਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਜੋ ਬੰਨ੍ਹ ਹੈ ਉੱਥੇ ਪਹੁੰਚ ਚੁੱਕੀ ਹੈ ਟੀਮ ਜੋ ਕਿ ਪਿਛਲੇ ਤੋਂ ਪਿਛਲੇ ਸਾਲ ਜਦੋਂ ਪਾਣੀ ਆਇਆ ਸੀ, ਦਰਿਆ ਦਾ ਹੜ੍ਹ ਆਇਆ ਸੀ, ਉਸ ਟਾਈਮ ਇੱਥੋਂ ਧਰਤੀ ਬਿਲਕੁਲ ਜੋ ਕਿ ਫਿਸਲਣੀ ਸ਼ੁਰੂ ਹੋ ਗਈ ਤੇ ਤੁਸੀਂ ਬੰਨ੍ਹ ਖੁਰਨਾ ਸ਼ੁਰੂ ਹੋ ਗਿਆ। ਉਸ ਟਾਈਮ ਕਾਫੀ ਜਦੋਜਹਿਦ ਕਰਕੇ ਨੌਜਵਾਨਾਂ ਨੇ, ਆਰਮੀ ਦੇ ਨੌਜਵਾਨਾਂ ਨੇ, ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਕਾਫੀ ਇੱਥੋਂ ਜਦੋਜਹਿਦ ਕਰਕੇ ਮਿੱਟੀ ਦੇ ਬੋਰੇ ਲਾਉਣੇ ਸ਼ੁਰੂ ਕੀਤੇ। ਤੇ ਇਸ ਵਾਰ ਵੀ ਇੱਥੇ ਬਿਲਕੁਲ ਤੈਨਾਤ ਪੁਲਿਸ ਆਰਮੀ ਕੀਤੀ ਗਈ ਹੈ ਜੋ ਕਿ ਆਪਾਂ ਦੇਖਦੇ ਹਾਂ ਉੱਧਰ ਉਹਨਾਂ ਦਾ ਤੰਬੂ ਲੱਗਾ ਹੈ। ਕਾਫੀ ਦਿਨਾਂ ਤੋਂ ਪੰਜਾਬ ਪੁਲਿਸ ਦੇ ਨੌਜਵਾਨ ਅਤੇ ਆਰਮੀ ਦੇ ਨੌਜਵਾਨ ਕਾਫੀ ਦਿਨਾਂ ਤੋਂ ਇੱਥੇ ਹਰ ਟਾਈਮ ਮੌਜੂਦ ਹੁੰਦੇ ਹਨ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਉਹ ਉਸ ਟਾਈਮ ਇਲਾਕਾ ਨਿਵਾਸੀ ਨੂੰ ਸੂਚਿਤ ਕਰਦੇ ਨੇ ਕਿ ਆਪਾਂ ਦੇਖਦੇ ਹਾਂ ਕਿੰਨਾ ਪਾਣੀ ਦਾ ਭਰਾਵ ਵੱਧ
ਪ੍ਰਸ਼ਾਸਨ ਤੋਂ ਵੀ ਆਸ ਕਰਦੇ ਹਾਂ ਵੀ ਇਹਦਾ ਪੁਖਤਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਔਰ ਜਿੰਨੇ ਵੀ ਲੋਕ ਇੱਥੇ ਆਏ ਆ ਸਾਰਿਆਂ ਦਾ ਮੈਂ ਬਤੌਰ ਮੁੱਖ ਸੇਵਾਦਾਰ ਨਗਰ ਪੰਚਾਇਤ ਪ੍ਰਧਾਨ ਵੱਲੋਂ ਸਾਰਿਆਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ ਵੀ ਸਾਰੇ ਹੀ ਇਕੱਠੇ ਹੋ ਕੇ ਇਕਜੁੱਟ ਹੋ ਕੇ ਸਾਰੇ ਇਸ ਮੁਸੀਬਤ ਦੇ ਉੱਤੇ ਮਿੱਟੀ ਪਾ ਰਹੇ ਆ, ਜੋ ਵੀ ਕੰਮ ਹੋਣ ਵਾਲਾ ਉਹ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।